बापू जी। हाँ पुत्र। थोनू पता है ना मेरा 12वीं का रिजल्ट आ गया। हाँ। ते चंगे नंबरां नाल मैं पास भी होगी। मेरी सहेली का फोन आया सी, वो कहंदी आपां ना परसों एडमिशन लैन जाना, लहरे कॉलेज नहीं है। हाँ। उत्थे लवांगे एडमिशन, ते तुसी ना मैनूं 5,000 दे दिओ। पहला ना फीस भरनी पैंदी है 5,000, फिर ही एडमिशन हुंदी है। अच्छा, तो चल कोई ना पुत्र, पैसों की फिक्र ना कर, तू फीस भरन दे दूंगा पैसे, पर तू मन ला के पढ़ी। बापू थोनू पता तो है, हुण भी मैं 12वीं च चंगे नंबरां नाल पास होगी, ते अग्गे भी चंगे नंबरां नाल पास हो जाऊंगी। पता है पुत्त तेरा भी पढ़दी वधिया, चल फिर भी मेरा कहण दा हक है। हाँ जी, भी तेरी माँ दे जाण तो बाद मैं पालन पोषण मैं ही करे तेरा, ठीक है। अज तक कोई कमी नहीं पाउण दित्ती तेनूं, ठीक है, ना अगे आउण दूंगा। तू आपदा जी ला के पढ़ी बस। ठीक है बापू जी। हाँ, जो इन्हें कम धंधा कर लिया, चल कोई ना मैं जा आऊँगा, अज बाणी लवे पैसा टाका देख आऊँगा, उस बाद तू लेंग पर आई फीस कर लूँ जाके। ठीक है बापू, मैं रोटी बना देनी है। हाँ, रोटी रोटी बना देने। ठीक है। बापू जी। हाँ पुत्र। चंगा मैं कॉलेज जानी हूँ। चली। हाँ जी। नाले दस अपने पिंड दी कोई नाल हैगी कुड़ी तेरे? ना बापू जी, अपने पिंड दी तो कोई कुड़ी नहीं लगी, उत्थे अगले पिंड दी कुड़ियां लगियां ने। अच्छा। हाँ जी। चल ऐ करदा फिर मैं छड्डे ना तैनूं अज। हाँ जी। आ जाओ। चल पुत्त हुण दाखला ते ले, ध्यान नाल पढ़िया करी चंगा। हाँ जी बापू जी। हाँ जी, फूस फूस दी होर लोड़ हुंदी है ना तां मैनूं दस दी। चंगा। ठीक है बापू जी। हाँ, बस पढ़ के बड़ी अफसर बन जा, बस मैं तो यही खुशी होगी तेरी। कोई ना बापू, तुसी बिल्कुल फिक्र ना करो। हाँ। देखियो थोड़ा नाम मैं इतना उच्चा करांगी ना, तुसी आप भी फक्र मान करोगे भी हाँ ये मेरी बढ़िया धी आ। मैं तो पुत्र तेरे ते मान है मैनू, बस मेरी पग नू उच्ची रखे चंगा हमेशा। हाँ जी बापू जी। हाँ। और चाचा ठीक ठाक? ठीक है पुत्र, ठीक है। तू किधर पुत्र? मैं बापू कॉलेज जाना गा, लहरी लगेगा। अच्छा अच्छा, ये अपनी कुड़ी भी लहरी लगी है कॉलेज च? अच्छा अच्छा। हाँ, मैं प्लस टू होनी कीती है ना, मैं बीए च दाखला भरया। अच्छा अच्छा, चल फिर बीए च भरेगा। हाँ जी। चल फिर तो वधिया है, तुसी दोए भैण भाई इकट्ठे भग जा करियो। हाँ हाँ हाँ। चल अज भी भग जाओ फिर इकट्ठी, मेरे कहनो पकाई कराउने, मेरे तो गोडे दुखदे ने। हाँ हाँ, कोई ना बापू ही भग जाने, तू कहनो पकाई करेंगे एडी करे काम धंधा कर लूंगा माड़ा मोटा। और अपने पिंड दा अड्डा बहुत दूर आगा। और अड्डा बड़ा दूर है, मैं तो एक कल्ली नालों आ गया थी, चल कल्ली है अगे, चल तू मिल गया हुण इहनू नाल लै जा फिर। ना कोई ना बापू, इकट्ठे भग जा करांगे असीं। हाँ, इक्को कॉलेज दा जाने हुण। हाँ बस हुण ध्यान रख्या करी चंगा। हाँ कोई ना बापू। हाँ ठीक है, ठीक है बापू। चंगा पुत्त जाओ। और बुलबुल फिर किन्ने नंबर आ गए तेरे 12वीं चो? मेरे 80% आ गए सी। अच्छा, बहुत आ गए। मेरे 60% ही रह गए। ओहो, बड़ा माड़ा होया फिर ता। चल तू ताए कर, हुन मान ला के पढ़ाई कर लिया कर, कुछ ना कुछ बन जाएगी। साढ़े अर्गे बहुवी टाइम पास करन जांदे ने उत्थे। और अपने ਨੇ ਕਈ ਪਿੰਡਾਂ 'ਚ 10-15 ਮਿੰਟ ਬਾਅਦ ਜਾਂਦੀਆਂ ਨੇ। ਇਹ ਤਾਂ ਹੈ। ਹੋਰ ਤੇਰੇ ਨਾਲ ਕੋਈ ਪਿੰਡ ਦੀ ਸਹੇਲੀ ਵੀ ਨਹੀਂ ਪੜ੍ਹਦੀ ਹੈ? ਕੋਈ ਨਹੀਂ ਲੱਗੀ ਹੈਗੀ, ਪਤਾ ਨਹੀਂ 1-2 ਹੈਗੀਆਂ ਪਟਾਲ ਤੋਂ ਨੇ। ਹਾਂ, ਬਾਕੀ ਪਤਾ ਨਹੀਂ ਕਿਹੜੇ ਕਿਹੜੇ ਪਿੰਡਿਆਂ ਨੇ। ਮੈਂ ਅੱਗੇ ਤਾਂ ਲੇਲਾ ਆਉਂਦਾ, ਲਹਿਰੇ ਨੂੰ ਜਾਂਦੇ, ਲੇਲਾ ਤੋਂ ਹੋਣੀਆਂ। ਹਾਂ ਉੱਥੇ ਦੀਆਂ ਨੇ। ਹਾਂ, ਬਾਕੀ ਹੋਰ ਪਿੰਡਾਂ ਦੇ ਜਨਤਾ ਤਾਂ ਬਥੇਰੀ ਆ ਉੱਥੇ ਕਾਲਜ 'ਚੋਂ। ਹਾਂਜੀ। ਹਾਂ ਚਲ ਕੋਈ ਨਾ ਫਿਰ, ਹੌਲੀ ਹੌਲੀ ਆਪੇ ਲੱਗ ਜਾਣਗੇ, ਹਜੇ ਦਾਖਲਾ ਵੀ ਬਹੁਤ ਘੱਟ ਨੇ ਭਰਿਆ। ਹਾਂਜੀ, ਹਜੇ ਹੁਣ ਤਾਂ ਪਲੱਸ ਟੂ ਦਾ ਰਿਜ਼ਲਟ ਆਇਆ, ਹਫ਼ਤਾ ਹੋਇਆਗਾ। ਕਈ ਤਾਂ 3-3 ਮਹੀਨੇ ਬਾਅਦ ਵੀ ਦਾਖਲਾ ਕਰਵਾ ਦਿੰਦੀਆਂ ਨੇ। ਹਾਂ, ਇਹ ਤਾਂ ਕਰਵਾਈ ਜਾਂਦੀ, ਬਾਅਦ 'ਚ ਲੇਟ ਫੀਸ ਦੇ ਕੇ ਦਾਖਲਾ ਹੋ ਜਾਂਦਾ ਗਾ। ਚਲ ਕੋਈ ਨਾ, ਬਸ ਆਉਣ ਵਾਲੀ, ਬਸ ਉਹ ਹਾਰਨ ਜੇ ਮਾਰਦੀ ਆ, ਬਸ 2-3 ਮਿੰਟਾਂ 'ਚ ਆ ਜੂਗੀ। ਹਾਂਜੀ, ਆਹ ਪੁਰਜਾ ਜਿਹਾ ਤਾਂ ਨਵੀਂ ਲੱਗਦਾ ਮੈਨੂੰ, ਮੈਨੂੰ ਐਂ ਲੱਗਦਾ ਆਪਣੇ ਵਾਲੇ ਕਾਲਜ 'ਚ ਹੀ ਹੈ ਲਹਿਰੇ ਵੀ। ਇਹਦੇ ਮੂਹਰੇ ਤਾਂ ਸ਼ਰੀਫ ਬਣ ਕੇ ਰਹਿਣਾ ਪਊਗਾ, ਫਿਰ ਹੀ ਹੱਥ 'ਚ ਆਊਗੀ ਇਹ। ਚੱਲ ਹੁਣ ਤਾਂ ਨਾਲੇ ਜਾਊਗੀ ਆਪਣੇ। ਲੈ ਬੂਬੂ ਆ ਗਈ ਬਸ।
ਵਧੀਆ ਲੱਗੇ ਲੈਕਚਰ ਅੱਜ ਫਿਰ ਸਾਰੇ ਬਹੁਤ ਵਧੀਆ ਲੱਗੇ ਤੁਸੀਂ ਦੱਸੋ ਕਿੱਦਾਂ ਲੱਗੇ ਲੈਕਚਰ ਹਾਂ ਵਧੀਆ ਲੈਕਚਰ ਸਾਰੇ ਮੈਂ ਦੋ ਤਿੰਨ ਕਲਵਾਏ ਸੀ ਮੁੰਡੇ ਮੁੰਡੇ ਕੋਲ ਬੈਠੇ ਰਹੇ ਬਾਕੀ ਅੱਛਾ ਅੱਛਾ ਹਾਂ ਬਾਕੀ ਯਾਰ ਉਹ ਮੁੰਡਾ ਆ ਠੀਕ ਨਹੀਂ ਹੈਗਾ ਜਿਹਦੇ ਕੋਲ ਤੂੰ ਬੈਠੀ ਸੀ ਉਹਦੇ ਕੋਲ ਨਾ ਬੈਠਿਆ ਕਰ ਕੌਣ ਜਸ਼ਨ ਹਾਂ ਉਹ ਜੱਸਾ ਆਪਣੇ ਪਿੰਡ ਵਾਲਾ ਅੱਛਾ ਉਹ ਤਾਂ ਇੰਨਾ ਨਰਮ ਮੁੰਡਾ ਪਤਾ ਕਿੰਨੀ ਸੋਹਣੀਆਂ ਗੱਲਾਂ ਕਰਦਾ ਉਹ ਏਦਾਂ ਦਾ ਮੁੰਡਾ ਨਹੀਂ ਜਿੱਦਾਂ ਤੁਸੀਂ ਆਖੀ ਜਾਂਦੇ ਹੋ ਉਹ ਕਾਹਨੂੰ ਉਹ ਤਾਂ ਸਾਰੇ ਪਿੰਡ 'ਚ ਬਦਨਾਮ ਆ ਉਈ ਤੇਰੇ ਮੂਹਰੇ ਨਰਮ ਮੰਨਦਾ ਉਹਦਾ ਪੂਰਾ ਬਦਨਾਮ ਮੁੰਡਾ ਹੈਗਾ ਤੁਹਾਨੂੰ ਉਈ ਲੱਗੀ ਜਾਂਦਾ ਆ ਉਈ ਕਾਹਨੂੰ ਲੱਗਦਾ ਤੇਰੇ ਮੂਹਰੇ ਉਈ ਭੋਲਾ ਬੰਦਾ ਹੂ ਚੱਲ ਮੇਰਾ ਸਮਝਾਉਣ ਦਾ ਫਰਜ਼ ਸੀ ਚਲੋ ਕੋਈ ਨਹੀਂ ਆਪਾਂ ਮਿਲਦੇ ਹਾਂ ਠੀਕ ਹੈ ਕੱਲ੍ਹ ਨੂੰ ਹਾਂ ਬਾਏ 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 ਸਤਿ ਸ਼੍ਰੀ ਅਕਾਲ ਬਾਪੂ ਜੀ ਹਾਂਜੀ ਵਧੀਆ ਹੋਈ ਪੜ੍ਹਾਈ ਅੱਜ ਹਾਂਜੀ ਬਹੁਤ ਵਧੀਆ ਹੋਈ ਅੱਛਾ ਹੋਰ ਮਾਸਟਰ ਮੁਸਟਰ ਕਿਵੇਂ ਵਧੀਆ ਪੜ੍ਹਾਉਂਦੇ ਨੇ ਸਾਰੇ ਵਧੀਆ ਪੜ੍ਹਾਉਂਦੇ ਨੇ ਅੱਛਾ ਅੱਛਾ ਹਾਂਜੀ ਹੋਰ ਫਿਰ ਦਿਨ ਵਧੀਆ ਲੰਘਿਆ ਤੇਰਾ ਠੀਕ ਹੀ ਸੀਗਾ ਜ਼ਿਆਦਾ ਕੁਛ ਖਾਸ ਵੀ ਨਹੀਂ ਸੀ ਕਿਉਂਕਿ ਬੱਚੇ ਹਜੇ ਨਾ ਆਉਣੇ ਸਟਾਰਟ ਨਹੀਂ ਹੋਏ ਹੈਗੇ ਅੱਛਾ ਐਡਮਿਸ਼ਨ ਹਜੇ ਕੁੜੀਆਂ ਨੇ ਵੀ ਬਹੁਤ ਘੱਟ ਲਿੱਤੀ ਹੈ ਅਤੇ ਮੁੰਡਿਆਂ ਨੇ ਵੀ ਬਹੁਤ ਘੱਟ ਲਿੱਤੀ ਹੈ ਹਾਂਜੀ ਹੌਲੀ ਹੌਲੀ ਕਰਕੇ ਨਾ ਮਹੀਨਾ ਕੁ ਆਹ ਦਿੱਕਤ ਆਊਗੀ ਫਿਰ ਹੀ ਜਾ ਕੇ ਅੱਗੇ ਸੈੱਟ ਹੋਊਗਾ ਉਹ ਸੁੱਕੀ ਤੇਰੇ ਨਾਲ ਕੀ ਹੋਣਾ ਹਾਂਜੀ ਨਾਲ ਹੀ ਸੀ ਉਹ ਨਾਲੇ ਆਇਆ ਹੋਣਾ ਹਾਂਜੀ ਨਾਲ ਹੀ ਆਇਆ ਸੀ ਅੱਛਾ ਅੱਛਾ ਜੇ ਇਕੱਠੀ ਵਗ ਜਾ ਕਰੋ ਦੋ ਜਣੇ ਠੀਕ ਹੈ ਜੀ ਹਾਂ ਧਿਆਨ ਨਾਲ ਮੈਂ ਪੜ੍ਹ ਲਿਖ ਕੇ ਵਧੀਆ ਉਹ ਪੜ੍ਹਾਈ ਕਰੀ ਬੁੱਤ ਚੰਗਾ ਠੀਕ ਹੈ ਬਾਪੂ ਜੀ ਲਾਂਬਾ ਲੂੰਬਾ ਨਾ ਆਵੇ ਕੋਈ ਮੈਨੂੰ ਠੀਕ ਹੈ ਕੋਈ ਲਾਂਬਾ ਨਹੀਂ ਆਉਂਦਾ ਜੀ ਮੇਰੇ ਵੱਲੋਂ ਬਸ ਠੀਕ ਹੈ ਕੋਈ ਨਾ ਚਾਹ ਪਾਣੀ ਕਰ ਲੈ ਫਿਰ ਜਾ ਕੇ ਠੀਕ ਹੈ ਬਾਪੂ ਤੁਸੀਂ ਰੋਟੀ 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 ਦਾ ਖਾਰ ਕੇ ਚਾਹ ਚੂ ਬਣਾ ਲੈ ਬੁੱਤ ਠੀਕ ਹੈ ਗੱਲ ਆ ਸੁੱਖੀ ਵੀ ਨਹੀਂ ਆਇਆ ਜੱਸਾ ਵੀ ਨਹੀਂ ਆਇਆ ਹੈਗਾ ਲੈ ਕਿਵੇਂ ਬੋਲ ਕਿਵੇਂ ਵਧੀਆ ਤੁਸੀਂ ਦੱਸੋ ਠੀਕ ਹੋ ਹਾਂ ਵਧੀਆ ਕਿਵੇਂ ਅੱਜ ਸਨੇਹੀ ਆ ਗਈ ਪਹਿਲੀ ਆ ਗਈ ਹੈ ਹਾਂ ਅੱਜ ਨਾ ਮੈਂ ਘਰ ਦੇ ਕੰਮ ਕਰ ਪਹਿਲੇ ਨਿਪਟਾ ਲਏ ਸੀਗੇ ਮੈਂ ਸੋਚਿਆ ਫਿਰ ਜਲਦੀ ਆ ਜਾ ਤੁਸੀਂ ਅੱਜ ਇੰਨਾ ਲੇਟ ਕਿੱਦਾਂ ਬਸ ਮੈਂ ਤਾਂ ਲੇਟ ਹੋ ਗਿਆ ਅੱਧਾ ਘੰਟਾ ਮੈਂ 8:30 ਵਾਲੀ ਤੇ ਆਵਾਂਗਾ ਅੱਛਾ ਅੱਛਾ ਠੀਕ ਹੈ ਹੋਰ ਅੱਜ ਲੈਕਚਰ ਲਾਉਣ ਦਾ ਇਰਾਦਾ ਹੈ ਕਿ ਨਹੀਂ ਹੋਰ ਲਾਉਣੇ ਅੱਜ ਤਾਂ ਹੁਣ ਆ ਪੇਪਰ ਨੇੜੇ ਨੇ ਹਨਾ ਮਹ ਲਵਾ ਲਿਆ ਕਰਾਂਗੇ ਪਹਿਲਾਂ ਚੱਲ ਮੌਜ ਮਸਤੀ ਕਰ ਲੈਂਦੇ ਹੁਣ ਕਿੱਥੇ ਟਾਈਮ ਆਗਾ ਆਪਾਂ ਐਦਾਂ ਕਰਦੇ ਆ ਫਰਸਟ ਲੈਕਚਰ ਲੈਂਦੇ ਨੇ ਆਪਾਂ ਸੈਕਿੰਡ ਲੈਕਚਰ ਲਗਾ ਲਾਂਗੇ ਹਨਾ ਨਾ ਨਾ ਮੇਰਾ ਨਹੀਂ ਸਰ ਨਾਲ ਲੈਕਚਰ ਮੈਂ ਤਾਂ ਪਹਿਲਾਂ ਲਵਾਇਆ ਨਹੀਂ ਤੂੰ ਤਾਂ ਲਵਾਉਂਦੀ ਰਹੀ ਆ ਹਾਂ ਇਹ ਤਾਂ ਹੈ ਮੈਂ ਤਾਂ ਲਗਾਉਂਦੀ ਰਹੀ ਆ ਤੂੰ ਤਾਂ ਪਹਿਲਾਂ ਹੀ ਬਹੁਤ ਛਿਆਰਾਂ ਬਾਕੀ ਤਾਂ ਤਾਂ ਲੋੜ ਵੀ ਨਹੀਂ ਹੈਗੀ ਹੈ ਮੈਂ ਤਾਂ ਲਵਾ ਲਿਆ ਕਰਦੇ ਤੁਹਾਡੇ ਤਾਂ ਆਏ ਵੀ 60% ਸੀਗੇ ਪਲੱਸ 2 ਚ ਤਾਂ ਤੁਹਾਨੂੰ ਤਾਂ ਬਾਲੇ ਹੀ ਲੋੜ ਆ ਹੋਰ ਤੂੰ ਤਾਂ ਹੁਣ ਹੁਸ਼ਿਆਰ ਹੈਗੀ ਆ ਪੂਰੀ ਹੋਰ ਉਹ ਬਾਕੀ ਆ ਖੜਾ ਜੱਸਾ ਇਹਨੂੰ ਬੜਾ ਮੂੰਹ ਜਿਹਾ ਨਾ ਲਾ ਕਰ ਬੰਦਾ ਠੀਕ ਨਹੀਂ ਹੈਗਾ ਬਹੁਤ ਬੇਕਾਰ ਬੰਦਾ ਕਿਹਾ ਜਾਂਦਾ ਪਿੰਡ 'ਚ ਇਹ ਯਾਰ ਤੁਹਾਨੂੰ ਪਤਾ ਨਹੀਂ ਕੀ ਮਾੜਾ ਲੱਗਦਾ ਇਹ ਪਤਾ ਕਿੰਨਾ ਚੰਗਾ ਇਨਸਾਨ ਹੈ ਇਹ ਇੰਨੀ ਸੋਹਣੀਆਂ ਗੱਲਾਂ ਕਰਦਾ ਜਮਾ ਨਰਮ ਦਿਲ ਹੈ ਇਹ ਉਹੀ ਲੱਗੀ ਜਾਂਦਾ ਤੁਹਾਨੂੰ ਤਾਂ ਮੇਰਾ ਤੈਨੂੰ ਸਮਝਾਉਣ ਦਾ ਫਰਜ਼ ਸੀ ਮੈਂ ਤੈਨੂੰ ਪਹਿਲਾਂ ਵੀ ਸਮਝਾਇਆ ਬਾਕੀ ਤੈਨੂੰ ਸਮਾਂ ਆਉਣ ਤੇ ਆਪੀ ਦੇ ਬਾਰੇ ਪਤਾ ਲੱਗ ਜੂ ਇਹ ਧੋਖੇਬਾਜ਼ ਚੋਟੀ ਦਾ ਧੋਖੇਬਾਜ਼ ਬਹੁਤ ਕੁੜੀਆਂ ਨਾਲ ਧੋਖੇ ਕੀਤੇ ਨੇ ਇਹਨੇ ਅੱਛਾ ਯਾਰ ਮੈਨੂੰ ਤਾਂ ਲੱਗਦਾ ਕਿੰਨੀ ਭੋਲੀ ਜੀ ਸ਼ਕਲ ਆ ਵਿਚਾਰਾ ਦੇਖੀ ਬਹੁਤ ਕੁੜੀਆਂ ਦੀ ਇੱਜ਼ਤ ਲੁੱਟੀਆਂ ਨੇ ਕੋਈ ਪਤਾ ਹੀ ਨਹੀਂ ਅੱਛਾ ਹਾਂ ਬਾਕੀ ਜਿੰਨਾ ਟਾਈਮ ਬੰਦੇ ਨਾਲ ਆਪਦੇ ਨਾਲ ਨਾ ਬਣੇ ਉਨਾ ਟਾਈਮ ਸੱਚ ਨਹੀਂ ਆਉਂਦਾ ਹੁੰਦਾ ਹੁਣ ਮੇਰੀਆਂ ਗੱਲਾਂ ਵੀ ਤੈਨੂੰ ਝੂਠੀਆਂ ਲੱਗਦੀਆਂ ਹੋਣੀਆਂ ਚੱਲ ਇੱਦਾਂ ਕਰ ਸੁਖੀ ਤੂੰ ਲੈਕਚਰ ਲਗਾ ਲਾ ਮੈਂ ਥੋੜ੍ਹੀ ਦੇਰ ਤੱਕ ਆਉਂਦੀ ਹਾਂ ਉਹੀ ਮਰੀ ਜਾਂਗਾ ਤੂੰ ਵੀ ਚੱਲ ਮੇਰੀ ਗੱਲ ਦਾ ਧਿਆਨ ਰੱਖੀ ਕੋਈ ਚੰਗਾ ਚੰਗਾ ਬਾਕੀ ਤੇਰੀ ਮਰਜ਼ੀ ਮੇਰਾ ਕਹਿਣ ਦਾ ਫਰਜ਼ ਸੀ ਮੈਂ ਤਾਂ ਲਵਾਉਣਾ ਲੈਕਚਰ ਚੰਗਾ ਇਹਦਾ ਵੀ ਸਾਰੇ ਹੀ ਪਿਆ ਜੱਸੀ ਕੋਲ ਜਾਂਦੀ ਹਾਂ ਹੁਣ ਹੈਲੋ ਕਿਉਂ ਕਿਵੇਂ ਆ ਵਧੀਆ ਤੁਸੀਂ ਦੱਸੋ ਠੀਕ ਹੋ ਵਧੀਆ ਕੀ ਕਹਿੰਦਾ ਤੀ ਇਹ ਕੁਛ ਨਹੀਂ ਉਹ ਤਾਂ ਲੈਕਚਰ ਦੀਆਂ ਗੱਲਾਂ ਕਰੀ ਜਾਂਦਾ ਸੀ ਕਹਿੰਦਾ ਵੀ ਅੱਜ ਲੈਕਚਰ ਲਾਉਣਾ ਜਾਂ ਨਹੀਂ ਲਾਉਣਾ ਅੱਛਾ ਹਾਂ ਕਿਉਂ ਕੀ ਗੱਲ ਹੋ ਗਈ ਉਹ ਨਾ ਨਾ ਮੈਂ ਤਾਂ ਵੈਸੇ ਹੀ ਪੁੱਛਦਾ ਸੀ ਮੈਂ ਖੜਾ ਹੀ ਤੇਰ ਲਈ ਮੈਂ ਇੰਨੇ ਟਾਈਮ ਦਾ ਮੈਂ ਪਤਾ ਨਹੀਂ ਕੀ ਗੱਲ ਸ਼ੇਡਰ ਕੀ ਆ ਉਹ ਨਾ ਨਾ ਤੁਸੀਂ ਕੀ ਕਰਦੇ ਸੀ ਫੋਨ ਤੇ ਕੁਛ ਨਹੀਂ ਮੈਂ ਤਾਂ ਬਸ ਐਵੇਂ ਠੀਕ ਹੈ ਠੀਕ ਹੈ ਮੈਂ ਨਾ ਤੁਹਾਨੂੰ ਇੱਕ ਗੱਲ ਕਹਿਣੀ ਸੀਗੀ ਕੀ ਗੱਲ ਕਰਨੀ ਆ ਵੀ ਆਪਾਂ ਨੂੰ ਮਹੀਨਾ ਕੁ ਤਾਂ ਹੋ ਗਿਆ ਗੱਲਬਾਤ ਕਰਦੇ ਨੂੰ ਆਪਾਂ ਇੱਦਾਂ ਕਰੀਏ ਆਪਾਂ ਰਿਲੇਸ਼ਨਸ਼ਿਪ 'ਚ ਕਿਉਂ ਨਾ ਆਈਏ ਉਹ ਯਾਰ ਆਪਾਂ ਨੂੰ ਮਹੀਨਾ ਕੁ ਤਾਂ ਹੋਇਆਗਾ ਨਾ ਇੱਕ ਦੂਜੇ ਨੂੰ ਚੱਜ ਨਾਲ ਸਮਝਿਆ ਅਜੇ ਇੰਨੀ ਛੇਤੀ ਸਾਰਾ ਕੁਛ
ਯਾਰ ਮਹੀਨਾ ਕਿ ਚ ਤਾਂ ਬੰਦੇ ਨੂੰ ਸਭ ਕੁਛ ਪਤਾ ਲੱਗ ਜਾਂਦਾ ਹੁਣ ਗੱਲਬਾਤ ਆਪਣੀ ਇੰਨੇ ਚਿਰ ਦੀ ਹੋ ਹੀ ਰਹੀ ਆ ਮੈਨੂੰ ਵੀ ਪਤਾ ਸਭ ਤੁਹਾਡੇ ਬਾਰੇ ਤੇ ਤੁਹਾਨੂੰ ਵੀ ਪਤਾ ਹੀ ਆ ਚੱਲ ਠੀਕ ਆ ਚੱਲ ਜੇ ਤੇਰੀ ਮਰਜ਼ੀ ਆ ਆਈ ਲਵ ਯੂ ਟੂ ਚੱਲੀ ਹੁਣ ਲੈਕਚਰ ਨਹੀਂ ਲਾਉਣਾ ਉਹ ਬਹਿ ਜਾ 2 ਮਿੰਟ ਕਰ ਲਾ ਹੁਣ ਪਿਆਰ ਦੀਆਂ ਗੱਲਾਂ ਕੀ ਕਰੇਂਗੀ ਲੈਕਚਰ ਲਾ ਕੇ ਅੱਜ ਆਹਾਂ ਫਿਰ ਯਾਰ ਫਸਟ ਲੈਕਚਰ ਮੈਨੂੰ ਮਿਸ ਕਰਨਾ ਪਊਗਾ ਉਹ ਕੋਈ ਨਾ ਲਾ ਲਈ ਤੁਸੀਂ ਤਾਂ ਅੱਗੇ ਵੀ ਨਹੀਂ ਲਾਉਂਦੇ ਹੈਗੇ ਆਸਤਾ ਲਗਾ ਲਓ ਮੇਰੇ ਕਰਕੇ ਉਹ ਅਸੀਂ ਤਾਂ ਹੀ ਪਾਸ ਹੋ ਜਾਂਦੇ ਦਾਰੂ ਦੀਆਂ ਬੋਤਲਾਂ ਹੀ ਮੰਡਣੀਆਂ ਹੁੰਦੀਆਂ ਨੇ ਤੁਹਾਡਾ ਸਰ ਜੂ ਮੇਰਾ ਨਹੀਂ ਸਰਨਾ ਜੇ ਮੈਂ ਫੇਲ ਹੋ ਗਈ ਨਾ ਬਾਪੂ ਤਾਂ ਬਹੁਤ ਗਾਲਾਂ ਪੈਣੀਆਂ ਨੇ ਮੈਨੂੰ ਉਹ ਕੋਈ ਨਾ ਕਰਾ ਦਾਂਗੇ ਪਾਸ ਹਾਂ ਜੀ ਚਲੋ ਆਪਾਂ ਐਂ ਕਰਦੇ ਕੰਟੀਨ ਚੱਲਦੇ ਹਾਂ ਉਹ ਨਾ ਨਾ ਕੋਈ ਨਾ ਤੂੰ ਚੱਲ ਮੈਂ ਆ ਗਿਆ ਠੀਕ ਹੈ ਹੁਣ ਆਈ ਹੈ ਕਬੂਤਰੀ ਹੱਥ 'ਚ ਇਹ ਤਾਂ ਮੈਂ ਕਰਦਾ ਚੂੜੀ ਟਾਈਟ ਹੁਣ ਕਿੱਧਰ ਹੈਗੀ ਆਈ ਉਹ ਨਹੀਂ ਹੈਗੀ ਹਲੇ ਬਾਹਲੀ ਟਾਈਮ ਲਾਦਾ ਬਾਹਲੀ ਟਾਈਮ ਲਾਦਾ ਉਹ ਕੁਛ ਨਹੀਂ ਯਾਰ ਲੈਕਚਰ ਲਾਈ ਜਾਂਦੀ ਸੀ ਤੁਸੀਂ ਦੱਸੋ ਕਿੱਦਾਂ ਬੁਲਾਇਆ ਮੈਨੂੰ ਕਿਹੜੀ ਜ਼ਰੂਰੀ ਗੱਲ ਕਰਨੀ ਆ ਉਹ ਮੈਂ ਤਾਂ ਤੈਨੂੰ ਆਏ ਕਹਿੰਦਾ ਸੀਗਾ ਆਪਣੇ ਦੇਖ ਪੇਪਰ ਵੀ ਖਤਮ ਹੋ ਗਏ ਕਿਉਂ ਨਾ ਆਪਾਂ ਫਿਲਮ ਦੇਖਣ ਚੱਲੀਏ ਸੰਗਰੂਰ ਕੱਲ੍ਹ ਨੂੰ ਯਾਰ ਫਿਲਮ ਨਹੀਂ ਨਹੀਂ ਯਾਰ ਬਾਪੂ ਨੂੰ ਮੈਂ ਕੀ ਕਹੂੰਗੀ ਘਰੇ ਪਤਾ ਕਿੰਨਾ ਵਿਸ਼ਵਾਸ ਕਰਦੇ ਨੇ ਮੇਰੇ ਤੇ ਓਏ ਬਹਾਨਾ ਲਾ ਦੀ ਯਾਰ ਕੋਈ ਨਹੀਂ ਯਾਰ ਘਰੇ ਪਤਾ ਲੱਗ ਜੂਗਾ ਉਹ ਜਿਹੜਾ ਸੁੱਖੀ ਨਹੀਂ ਹੈ ਉਹ ਦੱਸ ਜੂਗਾ ਮੇਰੇ ਘਰੇ ਫਿਰ ਮੈਂ ਉਹਨੂੰ ਕੀ ਕਹੂੰਗੀ ਮੈਨੂੰ ਨਹੀਂ ਪਤਾ ਤੈਨੂੰ ਮੇਰੀ ਸੌਂਹ ਲੱਗੇ ਜੇ ਮੈਨੂੰ ਪਿਆਰ ਕਰਦੀ ਹੈ ਕੱਲ੍ਹ ਨੂੰ ਆਉਣਾ ਪਊ ਤੈਨੂੰ ਯਾਰ ਉਹ ਨਾਲੇ ਉਹਨੂੰ ਕੀ ਕਹਿਣਾ ਗਾ ਉਹਨੂੰ ਅੱਜ ਜਾਂਦੇ ਜਾਂਦੇ ਕਹਿਦੀ ਵੀ ਮੈਂ ਕੱਲ੍ਹ ਨੂੰ ਆਉਂਦੀ ਨਹੀਂ ਜਦੋਂ ਉਹ ਬੱਸ ਚੜ੍ਹਦਾ ਹੁੰਦਾ ਉਦੋਂ ਬਾਅਦ 'ਚ ਲੇਟ ਤੂੰ ਉੱਥੇ ਅੱਡੇ 'ਤੇ ਆ ਕੇ ਖੜ ਜਾਈ ਮੈਂ ਤੈਨੂੰ ਆਪੇ ਲੈ ਵੀ ਚੜ੍ਹ ਗਏ ਚੱਲ ਆਹ ਤੇਰੀ ਵਾਲੀ ਸਕੀਮ ਠੀਕ ਹੈ ਆਪਾਂ ਫਿਰ ਕੱਲ੍ਹ ਨੂੰ ਮਿਲਦੇ ਹਾਂ ਚੱਲ ਚੰਗਾ ਠੀਕ ਆ ਹੁਣ ਤੂੰ ਜਾ ਠੀਕ ਹੈ ਲੈ ਬਈ ਜੱਸਿਆ ਕਬੂਤਰੀ ਹੁਣ ਤਾਂ ਪੂਰੀ ਤਰ੍ਹਾਂ ਜਾਲ 'ਚ ਫਸਦੀ ਲੱਗਦੀ ਆ ਕੱਲ੍ਹ ਨੂੰ ਦੇਖਦੇ ਹਾਂ ਕੱਲ੍ਹ ਨੂੰ ਪੱਟ ਦਿੰਦੇ ਖੰਭ ਦਿਖਾਉਂਦੇ ਇਹਨੂੰ ਫਿਲਮ ਬੁਲਬੁਲ ਹਾਂਜੀ ਹੋ ਗਈ ਤਿਆਰ ਅੱਜ ਮੈਂ ਕਾਲਜ ਜਾਣਾ ਨਹੀਂ ਹੈਗਾ ਕਿਉਂ ਕੀ ਗੱਲ ਹੋ ਗਈ ਮੈਂ ਨਾ ਅੱਜ ਘਰ ਦੇ ਕੰਮ ਕਾਰਜ ਹੀ ਕਰਨੇ ਨੇ ਤੁਸੀਂ ਜਾਇਓ ਚੱਲ ਠੀਕ ਹੈ ਬੱਸ ਦਾ ਟਾਈਮ ਹੋ ਗਿਆ ਤਾਂ ਹੀ ਮੈਂ ਤੈਨੂੰ ਕਹਿਣ ਆ ਗਿਆ ਅੱਛਾ ਅੱਛਾ ਚੱਲ ਠੀਕ ਹੈ ਫਿਰ ਠੀਕ ਹੈ ਮੈਂ ਕੱਲ੍ਹ ਨੂੰ ਜਾਊਂਗੀ ਚੱਲ ਠੀਕ ਹੈ ਚੰਗਾ ਸ਼ੁਕਰ ਹੈ ਚਲਾ ਗਿਆ ਇੰਨਾ ਟਾਈਮ ਹੋ ਗਿਆ ਜੱਸਾ ਹਜੇ ਤੱਕ ਨਹੀਂ ਆਇਆ ਮੈਨੂੰ ਕਹਿੰਦੇ ਸਹੀ ਟਾਈਮ 'ਤੇ ਪਹੁੰਚ ਜੀ ਆਪ ਲੇਟ ਆ ਲੈ ਉਹ ਆ ਗਿਆ ਕਿਉਂ ਤਿਆਰ ਹਾਂ ਤਿਆਰ ਹਾਂ ਆਇਆ ਬਹਿ ਜਾ ਹੋ ਗਿਆ ਤੁਸੀਂ ਤਾਂ ਫਿਲਮ ਦਿਖਾਉਣ ਲੈ ਕੇ ਜਾ ਰਹੇ ਸੀ ਤੇ ਆਪ ਕਿੱਧਰ ਜਾ ਰਹੇ ਆ ਉਹ ਕਿਤੇ ਨਹੀਂ ਬਸ ਇੱਥੇ ਚੱਲਦੇ ਆ ਆ ਤਾਂ ਜਾ ਦੱਸੋ ਆ ਜਾ ਮੈਂ ਨਹੀਂ ਜਾਣਾ ਉਹ ਆ ਜਾ ਇੱਥੇ ਚੱਲਣ ਲੱਗਿਆ ਦੱਸ ਕਿੱਥੇ ਆ ਇੱਥੇ ਕਿੱਥੇ ਉਹ ਕਿਉਂ ਐਵੇਂ ਬੁੱਕੀ ਆ ਨਹੀਂ ਇਹ ਜਾਂ ਦੱਸ ਕੀ ਕਰ ਲਿਆ ਦੱਸੇ ਮੈਂ ਤਾਂ ਤੈਨੂੰ ਬਹੁਤ ਪਿਆਰ ਕੀਤਾ ਸੀ ਪਰ ਮੈਨੂੰ ਨਹੀਂ ਪਤਾ ਸੀ ਤੂੰ ਮੇਰੇ ਮੇਰੇ ਨਾਲ ਐਵੇਂ ਕਰੇਗਾ ਮੇਰੇ ਜਿਸਮ ਨੂੰ ਨੋਚੇਗਾ ਤੂੰ ਤਾਂ ਨਾ ਜਿਸਮ ਨੂੰ ਨੋਚਣ ਵਾਲਾ ਭੇੜੀਆ ਨਿਕਲਿਆ ਮੈਨੂੰ ਸੁੱਖੀ ਸਹੀ ਕਹਿੰਦਾ ਸੀ ਵੀ ਇਹ ਮੁੰਡਾ ਹੀ ਖਰਾਬ ਹੈ ਪਤਾ ਨਹੀਂ ਇਹਨੇ ਕਿੰਨੀ ਕੁੜੀਆਂ ਨਾਲ ਐਵੇਂ ਕਰਿਆ ਉਹ ਤੈਨੂੰ ਮੈਂ ਵੀ ਤਾਂ ਪਿਆਰੇ ਕਰਦਾ ਹੋਰ ਪਿਆਰ 'ਚ ਕੀ ਹੁੰਦਾ ਗਾ ਆਹੀ ਕੁਛ ਤਾਂ ਹੁੰਦਾ ਗਾ ਮੈਂ ਕੀ ਗਲਤ ਕਰ ਲਿਆ ਨਾਲੇ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਜੱਸੇ ਕੁੜੀਆਂ ਦੀ ਇੱਜ਼ਤ ਕੀ ਹੁੰਦੀ ਹੈ ਇਹ ਸਿਰਫ ਕੁੜੀਆਂ ਨੂੰ ਹੀ ਪਤਾ ਮੁੰਡੇ ਨਹੀਂ ਸਮਝ ਸਕਦੇ ਮੁੰਡਿਆਂ ਨੂੰ ਤਾਂ ਸਿਰਫ ਵਰਤ ਕੇ ਛੱਡਣਾ ਆਉਂਦਾ ਉਹ ਤੂੰ ਕਿਹੜਾ ਕੱਲੀ ਹੈਗੀ ਮੈਂ ਤਾਂ ਹਰੇਕ ਨਾਲ ਇਹੀ ਕਰਦਾ ਨਾਲੇ ਮੈਂ ਨਹੀਂ ਆਈ ਦੀ ਪਿੱਛੇ ਤੇਰੇ ਤੂੰ ਆਈ ਦੀ ਮੇਰੇ ਪਿੱਛੇ ਚੱਲ ਮੰਨਦੀ ਹੈ ਕਿ ਮੇਰੀ ਗਲਤੀ ਹੈ ਪਰ ਤੈਨੂੰ ਐਵੇਂ ਧੋਖਾ ਤਾਂ ਨਹੀਂ ਦੇਣਾ ਚਾਹੀਦਾ ਸੀ ਮੈਨੂੰ ਉਹ ਫਿਰ ਇਹ 'ਚ ਮੈਂ ਕੀ ਧੋਖਾ ਦੇਦਾ ਤੈਨੂੰ ਕੀ ਗਲਤ ਕਰ ਲਿਆ
ਉਹ ਚੱਲ ਠੀਕ ਆ ਯਾ ਘਰੇ ਚੱਲੀਏ ਮੈਂ ਛੱਡ ਦੇਣਾ ਤੈਨੂੰ ਤੇਰੇ ਨਾਲੋਂ ਚੰਗਾ ਤਾਂ ਨਾ ਮੈਂ ਕਿਸੇ ਨਾਲ ਲਿਫਟ ਲੈ ਕੇ ਚੱਲ ਜੂੰਗੀ ਪਰ ਤੇਰੇ ਵਰਗੇ ਧੋਖੇਬਾਜ਼ ਇਨਸਾਨ ਨਾਲ ਮੈਂ ਕਦੇ ਵੀ ਨਹੀਂ ਜਾ ਸਕਦੀ ਨਾਲੇ ਮੇਰੀ ਗੱਲ ਸੁਣ ਲਾ ਜੇ ਅੱਜ ਤੋਂ ਬਾਅਦ ਮੇਰੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰੀ ਨਾ ਆਪਦਾ ਹਿਸਾਬ ਲਾ ਲਈ ਤੇਰੇ ਨਾਲ ਤਾਂ ਮੈਂ ਰਿਸ਼ਤਾ ਵੀ ਨਹੀਂ ਰੱਖਣਾ ਚਾਹੁੰਦੀ ਆਪਦਾ ਮੂੰਹ ਨਾ ਦਿਖਾਈ ਮੈਨੂੰ ਉਹ ਚੱਲ ਚੰਗਾ ਘਰ ਤੱਕ ਤਾਂ ਛੱਡ ਦੇਣਾ ਤੈਨੂੰ ਲੈ ਸ਼ਾਮ ਦੇ 4 ਵੱਜ ਗਏ ਕੁੜੀ ਹਲੇ ਤੱਕ ਨਹੀਂ ਆਈ ਹੈਗੀ ਕਿੱਧਰ ਰਹਿ ਗਈ ਫਿਕਰ ਜਿਹਾ ਹੋਇਆ ਪਿਆ ਨਾ ਕਿਸੇ ਨੂੰ ਪੁੱਛਣ ਜੋਗੇ ਮੈਨੂੰ ਤਾਂ ਲੱਗਦਾ ਸੁੱਖ ਹੀ ਜਾਂਦਾ ਹੁੰਦਾ ਮੁੰਡਾ ਉਹਦੇ ਨਾਲ ਉਧਲੇ ਵੀ ਜਾ ਕੇ ਆਉਣਾ ਮੈਂ ਉਹ ਦੱਸੂਗਾ ਵੀ ਕਿੱਥੇ ਰਹਿ ਗਈ ਕੁੜੀ ਚਲ ਮੈਂ ਜਾ ਕੇ ਆਉਣਾ ਆਪਣਾ ਹੋਰ ਚਾਚਾ ਠੀਕ ਹੈ ਸੁੱਖੀ ਪੁੱਤ ਹੋਰ ਠੀਕ ਆ ਠੀਕ ਹੈ ਠੀਕ ਹੈ ਕਿੱਧਰੋਂ ਆਇਆ ਪੁੱਤ ਮੈਂ ਤਾਂ ਕਾਲਜੋਂ ਆਇਆ ਸੀ ਬਾਬਾ ਅੱਛਾ ਕਾਲਜੋਂ ਆਇਆ ਸੀ ਹਾਂ ਫਿਰ ਆਪਣੀ ਬੁਲਬੁਲ ਵੀ ਗਈ ਸੀ ਤੇਰੇ ਨਾਲ ਨਹੀਂ ਗਈ ਸਵੇਰੇ ਉਹ ਨਾ ਉਹ ਤਾਂ ਗਈ ਨਹੀਂ ਅੱਜ ਮੈਂ ਤੜਕੇ ਪੁੱਛ ਕੇ ਤਾਂ ਗਿਆ ਸੀ ਘਰੇ ਉਹ ਕਹਿੰਦੀ ਮੈਂ ਅੱਜ ਜਾਣਾ ਨਹੀਂ ਕਹਿੰਦੀ ਕੱਲ੍ਹ ਨੂੰ ਜਾਊਂਗੀ ਕਹਿੰਦੀ ਅੱਜ ਮੇਰੇ ਬਾਪੂ ਨੂੰ ਕੋਈ ਕੰਮ ਕਰ ਆ ਨਹੀਂ ਤਾਂ ਕਰਕੇ ਮੈਂ ਘਰੇ ਰਹੂੰਗੀ ਨਾ ਸਵੇਰੇ ਤਾਂ ਮੈਨੂੰ ਤਾਂ ਕਹਿ ਕੇ ਕਾਲਜ ਜਾਂਦੀ ਆ ਫਿਰ ਨਹੀਂ ਮੇਰੇ ਨਾਲ ਤਾਂ ਗਈ ਨਹੀਂ ਉਹ ਤਾਂ ਕਹਿੰਦੀ ਮੈਂ ਜਾਣਾ ਨਹੀਂ ਹੈਗਾ ਅੱਛਾ ਹਾਂ ਬਾਕੀ ਕਾਲਜ 'ਚ ਵੀ ਨਹੀਂ ਗਈ ਅਸੀਂ ਕਲਾਸ 'ਚ ਇਕੱਠੀ ਲਾਉਣੇ ਉਹਨੇ ਕਲਾਸ ਅੱਜ ਤਾਂ ਆਈ ਨਹੀਂ ਕਾਲਜ ਉਹ ਕਾਲਜ ਗਈ ਨਹੀਂ ਕਿੱਧਰ ਨਾ ਕਾਲਜ ਤਾਂ ਗਈ ਨਹੀਂ ਅੱਜ ਨਹੀਂ ਬੱਸ 'ਤੇ ਆਉਂਦੀ ਹੁੰਦੀ ਮੇਰੇ ਨਾਲ ਮੈਨੂੰ ਪਤਾ ਲੱਗ ਜਾਂਦਾ ਬਾਈ ਦੁਬਾਰ ਤੱਕ ਬੱਸ ਦਾ ਟਾਈਮ ਵੀ ਨਹੀਂ ਆਉਂਦਾ ਅੱਛਾ ਹਾਂ ਚੱਲ ਕੋਈ ਨਾ ਪੁੱਤ ਫਿਰ ਮੈਂ ਦੇਖਦਾ ਕਰਦਾ ਗੌਰ ਹਾਂ ਕੋਈ ਨਾ ਮੈਨੂੰ ਫੋਨ ਕਰ ਲਈ ਨਾ ਨਾ ਕੋਈ ਹੋਇਆ ਚੰਗਾ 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 ਹਾਂ ਆ ਜੂਗੀ ਅਸਲ ਕਿਤੇ ਮੈਨੂੰ ਨਾ ਪਤਾ ਲੱਗਿਆ ਹੋਵੇ ਲੇਟ ਬਹੁਤ ਹੋ ਰਿਹਾ ਨਾ ਹੁਣ ਤਾਂ 4 ਵਜ ਰਹੇ 4 ਤੋਂ ਉੱਪਰ ਦਾ ਟਾਈਮ ਹੋ ਰਿਹਾ ਦੋ ਵਾਰ ਬੱਸ ਬੁੱਸ ਨਾ ਲੰਘੀ ਹੋਵੇ ਗਈ ਹੋਵੇ ਕਈ ਵਾਰ ਕਾਲਜ ਮੈਨੂੰ ਨਾ ਪਤਾ ਲੱਗਿਆ ਹੋਵੇ ਚੱਲ ਦੇਖਦੇ ਆਂ ਡੀਕ ਦਾ ਭਲਾ ਅੱਧਾ ਵਜਦਾ ਘੰਟਾ ਹਾਂ ਜੇ ਆ ਜੇ ਕਿਸੇ ਬੱਸੋਂ ਨਹੀਂ ਫਿਰ ਮੈਂ ਤੈਨੂੰ ਫੋਨ ਕਰੂੰਗਾ ਹਾਂ ਹਾਂ ਠੀਕ ਹੈ ਚੰਗਾ ਲੈ ਕਿਤੋਂ ਨਹੀਂ ਥਿਆਈ ਹੈਗੀ ਮੇਰੀ ਧੀ ਤਾਂ ਪਤਾ ਨਹੀਂ ਕਿੱਧਰ ਰਹਿ ਗਈ ਚੱਲ ਕੋਈ ਨਾ ਆਉਣ ਦੇ ਅੱਜ ਪੁੱਛਦਾ ਉਹਨੂੰ ਮੈਂ ਕਿੰਨੇ ਨਾਲ ਲਾਡਾ ਨਾਲ ਪੜ੍ਹਾਉਣ ਲਾਇਆ ਤੀ ਮੈਂ ਇੰਨਾ ਨਾ ਟਾਈਮ ਹੁੰਦਾ ਕਿਤੇ ਕਾਲਜਾਂ 'ਚ ਚੱਲ ਆਉਣ ਦੇ ਕਰੇ ਉਹਨੂੰ ਫਿਰ ਪੁੱਛਦਾ ਮੈਂ ਵੀ ਕਿੱਧਰ ਰਹਿ ਗਈ ਤੂੰ ਉਰੇ ਚਿੰਤਾ ਹੋਈ ਪਈ ਹੈ ਸੋਚੋ ਵੀ ਹੈ ਜਮੀ ਜੱਸੇ ਵਰਗਾ ਧੋਖੇਬਾਜ਼ ਇਨਸਾਨ ਮੈਂ ਅੱਜ ਤੱਕ ਨਹੀਂ ਦੇਖਿਆ ਹੁਣ ਮੈਂ ਬਾਪੂ ਕੋਲ ਜਾਊਂਗੀ ਕੀ ਮੂੰਹ ਦਿਖਾਉਂਗੀ ਪੁੱਛਣਗੇ ਵੀ ਇੰਨੀ ਲੇਟ ਕਿੱਥੋਂ ਹੋ ਗਈ ਤੂੰ 6 ਵੱਜ ਰਹੇ ਹੋਣਗੇ ਚਲ ਐਂ ਕਰਾਂਗੀ ਬਹਾਨਾ ਲਾ ਦਾਂਗੀ ਕਿ ਕਾਲਜ 'ਚ ਐਕਸਟਰਾ ਕਲਾਸ ਲੱਗ ਰਹੀਆਂ ਸੀ ਅਤੇ ਨਾਲ ਮੇਰੀ ਸਹੇਲੀਆਂ ਵੀ ਸੀਗੀਆਂ ਦੇਖਦੀ ਹਾਂ ਕੀ ਬਣਦਾ ਸ਼ਾਮ ਦੇ 6 ਵੱਜ ਗਏ ਹਲੇ ਤੱਕ ਨਹੀਂ ਆਈ ਪਤਾ ਕਿੱਥੇ ਦਾ ਰਹਿ ਗਈ ਕਿੱਥੇ ਨਾ ਲੈ ਉਹ ਆ ਗਈ ਨਾ ਹੁਣ ਕੁੜੀ ਕਿੱਥੋਂ ਆਈ ਹੈ ਤੂੰ ਤਾਂ ਟਾਈਮ ਦੇਖ ਲੈ ਕੀ ਹੋ ਰਿਹਾ ਬਾਪੂ ਜੀ ਉਹ ਨਾ ਕਾਲਜ 'ਚ ਨਾ ਐਕਸਟਰਾ ਕਲਾਸ ਲੱਗਣ ਲੱਗ ਗਈ ਸੀ ਅਤੇ ਮੈਂ ਅਤੇ ਮੇਰੀ ਸਹੇਲੀਆਂ ਇਕੱਠੀਆਂ ਹੀ ਸੀਗੀਆਂ ਨਾ ਕਦੋਂ ਤੋਂ ਲੱਗ ਗਈਆਂ ਤੇਰੇ ਐਕਸਟਰਾ ਕਲਾਸ ਪਹਿਲਾਂ ਤਾਂ ਕਦੇ ਲੱਗੀ ਨਹੀਂ ਹੈਗੀ ਬਾਪੂ ਜੀ ਉਹ ਐਗਜ਼ਾਮ ਸਟਾਰਟ ਹੋ ਰਹੇ ਨੇ ਨਾ ਅਗਲੇ ਹਫ਼ਤੇ ਤੋਂ ਤਾਂ ਕਰਕੇ ਤੂੰ ਝੂਠ ਨਾ ਬੋਲ ਮੈਂ ਤੇਰਾ ਬਾਪ ਹਾਂ ਸੁੱਖੀ ਨੂੰ ਪੁੱਛ ਰੱਖਿਆ ਮੈਂ ਸਾਰਾ ਕੁਛ ਤੂੰ ਕਾਲਜ ਗਈ ਹੈ ਨਹੀਂ ਅੱਜ ਸੱਚ ਸੱਚ ਦੱਸ ਗੱਲ ਕੀ ਹੈ ਬਾਪੂ ਜੀ ਕੋਈ ਗੱਲ ਨਹੀਂ ਹੈ ਗੱਲ ਤਾਂ ਕੁਛ ਹੈਗੀ ਆ ਪਿਆ ਖੁੰਡਾ ਮਾਰ ਮਾਰ ਹੁਣ ਕਰ ਦੂੰ ਸੂ ਤੇ ਮੈਨੂੰ ਗੱਲ ਦੱਸ ਦੇ ਕੀ ਹੈ ਸਾਰੀ ਬਾਪੂ ਜੀ ਮੈਂ ਨਾ ਇੱਕ ਮੁੰਡੇ ਨੂੰ ਪਸੰਦ ਕਰਦੀ ਹਾਂ ਅਤੇ ਮੈਂ ਅੱਜ ਉਹ ਮੈਨੂੰ ਧੱਕੇ ਸਿਰ ਨਾ ਫਿਲਮ ਦੇਖਣ ਲੈ ਗਿਆ ਅਤੇ ਉਹਨੇ ਮੇਰੇ ਨਾਲ ਜ਼ਬਰਦਸਤੀ ਕਰੀ ਧੱਕਾ ਕਰਿਆ ਮੇਰੇ ਨਾਲ ਹੁਣ ਰੋਣ ਦਾ ਕੀ ਹੈ ਜਾਣ ਤੋਂ ਪਹਿਲਾਂ ਮੇਰੀ ਪੱਗ ਬਾਰੇ ਨਾ ਸੋਚ ਲਾ ਨਹੀਂ ਮਾੜਾ ਮੋਟਾ ਤੈਨੂੰ ਪੜ੍ਹਾਈ ਲਿਖਾਈ ਇਹ ਗੱਲਾਂ ਵਾਸਤੇ ਕਰਾਈ ਤੀ ਕਾਲਜ ਤਾਂ ਤੋਂ ਰਹਿ ਤੈਨੂੰ ਵੀ ਆਹ ਕੁਛ ਕਰੀ ਕਾਲਜ ਤਾਂ ਤੋਂ ਰਹਿ ਦੀ ਪੜ੍ਹ ਲਿਖ ਕੇ ਅਫਸਰ ਬਣ ਜੀ ਤੈਨੂੰ ਪਤਾ ਤੇਰੀ ਮਾਂ ਤੋਂ ਬਾਅਦ ਕਿਵੇਂ ਪਾਲੇ ਮੈਨੂੰ
ਪਾਪਾ ਮੈਨੂੰ ਕੀ ਪਤਾ ਸੀ ਉਹ ਮੇਰੇ ਨਾਲ ਐਵੇਂ ਕਰੂਗਾ। ਤੈਂ ਕੰਮ ਕਦਮ ਚੁੱਕਿਆ ਕਿਉਂ? ਪੜ੍ਹਾਈ ਵਾਸਤੇ ਤੋਰੇ ਦੀ, ਇਹ ਕੰਮ ਕਰਨ ਵਾਸਤੇ ਤੋਰੀ ਤੋਰੇ ਤੈਨੂੰ ਮੈਂ ਇੱਥੇ। ਪਾਪਾ ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਹੋ ਗਈ ਤੇਥੋਂ ਗਲਤੀ? ਵਧੀਆ ਦਿੱਤਾ ਸਿਰਾ ਤੈਂ ਪਾਲਣ ਪੋਸ਼ਣ ਦਾ ਮੈਨੂੰ, ਵਧੀਆ ਪਿਆਰ ਉਹ ਘਰੇ ਦਾ ਮੇਰੇ, ਪਿਆਰ ਦੀ ਇੱਜ਼ਤ ਰੱਖੀ ਹੈ, ਪੱਗ ਬਹੁਤ ਉੱਚੀ ਕਰਤੀ ਮੇਰੀ। ਪਾਪੂ ਅੱਜ ਤੋਂ ਬਾਅਦ ਨਹੀਂ ਹੁੰਦਾ ਐਵੇਂ, ਪਲੀਜ਼ ਮੈਨੂੰ ਅੱਜ ਤੋਂ ਬਾਅਦ ਕੀ ਮੈਂ ਤੈਨੂੰ ਘਰੋਂ ਪੈਰ ਨਹੀਂ ਪੱਟਣ ਦਿੰਦਾ। ਪਾਪੂ ਐਵੇਂ ਨਾ ਕਰੋ, ਹੁਣ ਤਾਂ ਹੀ ਹੋਊਗਾ, ਬਥੇਰੀ ਪੜ੍ਹ ਲਈ ਲਿਖ ਲਈ, ਬਥੇਰਾ ਤਾਂ ਨਾਮ ਰੋਸ਼ਨ ਕਰਤਾ ਮੇਰਾ, ਚੁੱਪ ਕਰਕੇ ਘਰੇ ਬਹਿ ਜਾ ਜਾਂ ਭੱਜ ਅੰਦਰ। ਪੜ੍ਹਾ ਰਹੇ ਲਿਖਿਆ ਲੈ ਇਹਨਾਂ ਨੂੰ, ਤੇਰੇ ਵਰਗੇ ਨੂੰ ਤਾਂ ਕੁੱਖ 'ਚ ਮਾਰਦੇ ਨੇ ਲੋਕ। ਦੋਸਤੋ, ਇਹ ਸਿਰਫ ਇੱਕ ਕਹਾਣੀ ਨਹੀਂ ਹੈ ਬਲਕਿ ਸਾਡੇ ਸਮਾਜ ਦੀ ਇੱਕ ਕੌੜੀ ਸੱਚਾਈ ਹੈ, ਕਿਉਂਕਿ ਅਜਿਹੇ ਧੋਖੇ ਪਤਾ ਹੀ ਨਹੀਂ ਰੋਜ਼ਾਨਾ ਕਿੰਨੀਆਂ ਕੁ ਅਣਜਾਣ ਅਤੇ ਭੋਲੀਆਂ ਭਾਲੀਆਂ ਕੁੜੀਆਂ ਨਾਲ ਹੁੰਦੇ ਹਨ, ਜੋ ਕਿ ਧੋਖੇਬਾਜ਼ ਮੁੰਡਿਆਂ ਦੇ ਚੱਕਰ ਵਿੱਚ ਫਸ ਕੇ ਆਪਣੇ ਮਾਂ ਬਾਪ ਦੀ ਪੱਗ ਨੂੰ ਦਾਗ ਲਵਾ ਦਿੰਦੀਆਂ ਹਨ, ਅਤੇ ਬੇਬਸ ਹੋ ਕੇ ਮਾਂ ਪਿਓ ਵੀ ਜੋ ਆਪਣੀਆਂ ਧੀਆਂ ਨੂੰ ਪੜ੍ਹਾ ਲਿਖਾ ਕੇ ਕੋਈ ਵੱਡਾ ਅਫਸਰ ਬਣਾਉਣ ਦੇ ਸੁਪਨੇ ਵੇਖਦੇ ਹਨ, ਉਹਨਾਂ ਦੇ ਸੁਪਨੇ ਚੱਕਣਾ ਚੂਰ ਹੋ ਜਾਂਦੇ ਹਨ, ਅਤੇ ਉਹ ਬੇਵੱਸ ਹੋ ਕੇ ਆਪਣੀਆਂ ਧੀਆਂ ਨੂੰ ਪੜ੍ਹਨੋਂ ਹਟਾ ਲੈਂਦੇ ਹਨ ਅਤੇ ਅੱਕ ਕੇ ਉਹਨਾਂ ਦਾ ਵਿਆਹ ਕਰ ਦਿੰਦੇ ਹਨ। ਇਸ ਕਰਕੇ ਕੁੜੀਆਂ ਨੂੰ ਵੀ ਅਜਿਹਾ ਕੰਮ ਕਰਨ ਤੋਂ ਪਹਿਲਾਂ 100 ਵਾਰ ਸੋਚਣਾ ਚਾਹੀਦਾ ਹੈ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਹੁਣ ਵਾਰੀ ਉਹਨਾਂ ਵੀਰਾਂ ਅਤੇ ਭੈਣਾਂ ਨਾਮ ਬੋਲਣ ਦੀ ਜਿਨ੍ਹਾਂ ਨੇ ਆਪਣੇ ਪਿਛਲੇ ਵੀਡੀਓ 'ਤੇ ਕਮੈਂਟ ਕੀਤੇ ਸੀ। ਦੋਸਤੋ, ਸਭ ਤੋਂ ਪਹਿਲਾਂ ਆਪਣੇ ਕੋਲ ਕਮੈਂਟ ਪਹੁੰਚਿਆ ਸੀ ਸ਼ਿਵਦੀਪ ਕਾਰਤਿਕ ਜੀ, ਪਿੰਡ ਵਰਜਮਾਨ ਛਾਈਆ, ਜ਼ਿਲ੍ਹਾ ਬਠਿੰਡਾ, ਪੂਰਨ ਸਿੰਘ ਮਿੱਠੂ ਸਿੰਘ ਚੋਟੀਆਂ ਤੋਂ, ਪਾਲ ਸਿੰਘ ਖਹਿਰਾ ਪਿੰਡ ਚੂਸਰੇਵਾਲ ਤਹਿਸੀਲ ਪੱਟੀ ਜ਼ਿਲ੍ਹਾ ਤਰਨ ਤਾਰਨ, ਪੁਸ਼ਪਾ ਦੇਵੀ ਜੀ, ਜਗਮਿੱਤਰ ਢੇਂਡਸਾ ਪਿੰਡ ਰਾਏਪੁਰ ਜ਼ਿਲ੍ਹਾ ਮਲੇਰਕੋਟਲਾ, ਦੀਪਕ ਮਣਕੂ ਜੀ ਰਜੌਰੀ ਗਾਰਡਨ ਨਵੀਂ ਦਿੱਲੀ ਤੋਂ, ਵੀ ਕੇ ਸ਼ਰਮਾ ਜੀ ਅੰਬਾਲਾ ਤੋਂ, ਸੰਦੀਪ ਪਵੇਲਾ ਪਿੰਡ ਜਲੂਰ ਜ਼ਿਲ੍ਹਾ ਸੰਗਰੂਰ, ਜਗਦੀਸ਼ ਕੌਰ ਜੀ, ਕੁਲਦੀਪ ਕੌਰ ਜੀ ਜਰਮਨੀ ਤੋਂ, ਹਰਬੰਸ ਲਾਲ ਜੀ, ਮਿਆਨ ਮਜੀਦ ਅਤੇ ਜੈਨ ਜੀ, ਅਰਜਾਨਾ ਸਾਹਿਬ ਜ਼ਿਲ੍ਹਾ ਟੋਭਾ, ਟੇਕ ਸਿੰਘ ਮਾਲਾ ਪੰਜਾਬ ਪਾਕਿਸਤਾਨ ਤੋਂ, ਹਰਦੀਪ ਗਿੱਲ ਜੀ ਬਰੈਂਪਟਨ ਕਨੇਡਾ ਤੋਂ, ਗੁਰਪ੍ਰੀਤ ਸਿੰਘ ਜੀ, ਹਰਿੰਦਰ ਵੈਨੀਪਾਲ ਜੀ ਨਵਾਂ ਪਿੰਡ, ਤਹਿਸੀਲ ਪਾਇਲ ਜ਼ਿਲ੍ਹਾ ਲੁਧਿਆਣਾ ਤੋਂ, ਬਲਕਰਨ ਢਿੱਲੋਂ ਬਠਿੰਡੇ ਵਾਲਾ, ਦਰਸ਼ਨ ਬਰਾੜ ਜੀ, ਕੁਲਵਿੰਦਰ ਸਿੰਘ ਸਿੰਘੂ ਜੀ ਬਠਿੰਡੇ ਤੋਂ, ਰਾਜਪਾਲ ਸਿੰਘ ਜੀ, ਨਗਿੰਦਰ ਸਿੰਘ ਹੇਰ ਜੀ ਢੁੱਡੀ ਕੇ ਮੋਗਾ ਤੋਂ, ਜਗਰਾਜ ਸਿੰਘ ਢਿੱਲੋਂ ਜੀ, ਡਾਕਟਰ ਬਲਜਿੰਦਰ ਅਟਵਾਲ ਜੀ, ਪਿੰਡ ਉਮਰਵਾਲ ਬਿੱਲਾ ਜ਼ਿਲ੍ਹਾ ਜਲੰਧਰ, ਕਮਲਜੀਤ ਭੰਗੂ ਜੀ, ਅੰਮ੍ਰਿਤ ਭੰਗੂ ਜੀ, ਭਾਈ ਕੀ ਪਿਛੌਰ ਸੰਗਰੂਰ ਡਿਸਟ੍ਰਿਕਟ ਤੋਂ, ਹਰਦੇਵ ਸਿੱਗੋ ਜੀ ਜ਼ਿਲ੍ਹਾ ਬਠਿੰਡਾ, ਜਸਪਾਲ ਰੰਧਾਵਾ ਜੀ, ਅਜੀਤ ਰਾਮ ਜੀ, ਧਰਮਿੰਦਰ ਸੇਖੋਂ ਜੀ, ਰਮੇਸ਼ ਵਾਂਸਲ ਜੀ, ਰਾਜਵੀਰ ਮਾਨ ਜੀ, ਅਸਰਫ ਸਕੀ ਜੀ, ਚੀਚਾ ਪਤਨੀ ਪਾਕਿਸਤਾਨ ਤੋਂ, ਰਾਣਾ ਅਨਵਰ ਜੀ, ਪਿੰਡੀ ਭਾਗੋ ਸਿਆਲਕੋਟ ਪਾਕਿਸਤਾਨ ਤੋਂ, ਬਹਾਦਰ ਸਿੰਘ ਜੀ, ਰਾਣਾ ਲਹਿਰੀ ਜੀ, ਹਰਦੀਪ ਸਿੰਘ ਜੀ, ਗੁਰਦਾਸ ਸਿੰਘ ਜੀ, ਬਕਰਾਮ ਵਾਲੀ ਸੰਗਰੀਆ ਜ਼ਿਲ੍ਹਾ ਹਨੂੰਮਾਨਗੜ੍ਹ ਰਾਜਸਥਾਨ ਤੋਂ, ਹਰਿੰਦਰ ਸਿੰਘ USA ਤੋਂ, ਕੁਲਵੰਤ ਸਿੰਘ ਜੀ ਬਠਿੰਡਾ ਤੋਂ, ਰਸਪਾਲ ਸਿੰਘ ਜੀ ਕਮਲਵਾਲਾ ਤੋਂ, ਦਿਆ ਸਿੰਘ ਜੀ, ਕਾਕਾ ਸਿੰਘ ਜੀ। ਸੋ ਦੋਸਤੋ, ਇਹ ਵੀਰਾਂ ਅਤੇ ਭੈਣਾਂ ਦੇ ਕਮੈਂਟ ਆਪਣੇ ਕੋਲ ਹੁਣ ਤੱਕ ਆ ਚੁੱਕੇ, ਹੁਣੋਂ ਹੋ ਗਏ, ਯਾਨੀ ਕਿ ਸ਼ਾਮ ਦੇ 4 ਵੱਜ ਚੁੱਕੇ, ਅਤੇ ਅੱਜ ਹੈਗਾ 30 ਅਕਤੂਬਰ 2022। ਇਹ ਟਾਈਮ ਤੱਕ ਜਿਹੜੇ ਵੀਰਾਂ ਭੈਣਾਂ ਨੇ ਸਾਡੇ ਪਿਛਲੇ ਵੀਡੀਓ 'ਤੇ ਕਮੈਂਟ ਕੀਤੇ ਸੀ ਅਤੇ ਆਪਣਾ ਨਾਮ ਅਤੇ ਐਡਰੈਸ ਦੱਸਿਆ ਸੀ, ਉਹਨਾਂ ਸਾਰਿਆਂ ਦੀ ਆਪਾਂ ਨਾਮ ਬੋਲਦੇ। ਅਤੇ ਦੋਸਤੋ, ਜਿਹੜੇ ਵੀਰ ਨਵੇਂ ਆਏ ਨੇ ਉਹਨਾਂ ਨੂੰ ਦੱਸਣਾ ਚਾਹੁੰਦਾ, ਦੋਸਤੋ ਇਹ ਚੈਨਲ 'ਤੇ ਆਪਣੇ ਹਰ ਇੱਕ ਮਹੀਨੇ 8 ਵੀਡੀਓ ਆਉਂਦੇ ਨੇ, 3 ਦਿਨ ਛੱਡ ਕੇ ਆਪਣਾ ਵੀਡੀਓ ਦਾ, ਸਾਰੀ ਵੀਡੀਓ ਆਪਣੇ ਮੋਟੀਵੇਸ਼ਨਲ ਅਤੇ ਸਿੱਖਿਆ ਦੇਣ ਵਾਲੇ ਹੁੰਦੇ ਨੇ। ਇਸ ਕਰਕੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਅਤੇ ਘੰਟੀ ਦੇ ਬਟਨ ਨੂੰ ਦਬਾ ਸਕਦੇ ਹੋ ਤਾਂ ਜੋ ਸਾਡਾ ਕੋਈ ਵੀ ਵੀਡੀਓ ਮਿਸ ਨਾ ਹੋਵੇ। ਦੋਸਤੋ, ਹਰ ਇੱਕ ਕੋਈ ਵੀ ਵੀਵਰ ਆ ਸਾਡਾ, ਹੈ ਨਾ, ਸਾਡਾ ਫੈਨ ਹੈਗਾ, 1/2 ਘੰਟਾ 40 ਮਿੰਟ ਲਾ ਕੇ ਸਾਡੇ ਵੀਡੀਓ ਦੇਖਦਾ, ਪਰ ਉਹਨੂੰ ਉਹਦਾ ਮੁੱਲ ਜ਼ਰੂਰ ਮਿਲੂਗਾ ਹਰ ਇੱਕ ਵੀਡੀਓ 'ਚ, ਇਹ ਤੁਹਾਡੇ ਨਾਲ ਮੇਰਾ ਵਾਅਦਾ ਰਿਹਾ। ਦੋਸਤੋ, ਅੱਜ ਦੇ ਵੀਡੀਓ ਵਿੱਚ ਇੰਨਾ ਹੀ, ਮਿਲਾਂਗੇ ਕਿਸੇ ਹੋਰ ਦਿਨ ਕੋਈ ਨਵਾਂ ਵੀਡੀਓ ਲੈ ਕੇ। ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।